अस्सलाम वालेकुम, मैं तुहाडा मेज़बान नासिर अली, तो तुसी वेख रहे हो इंडोज टीवी ऑस्ट्रेलिया। स्वागत है जी तुहाडा जी आया नू। नाजरीन, अज असी मौजूद हाँ लायलपुर से, लेंदे पंजाब के रंग की एक खूबसूरत जगह लायलपुर, जिहदी पहचान घंटा घर है। तो घंटा घर के बाहर असी बैठे हुए हैं, तो फैसलाबाद का नाम, लायलपुर का नाम अदब के हवाले न बड़ा रोशन है। इन्होंने बड़े बड़े लिखारी तो अदब के हवाले लोग पैदा किए। तो साड़ी खुशकिस्मती है कि साढ़े नाल अशरफ अशरी साहब मौजूद ने। बहुत सारे लोग इन्हों जानते ने फैसलाबाद की तारीख के हवाले न, कि इन्होंने फैसलाबाद की तारीख मुरतब की, इन्होंने फैसलाबाद के कोने कोने इच्छी बिची जी है उन्होंने खोल के रख दी अपनी किताबों के। असी इन्हों गलबात करा, तो फैसलाबाद की तारीख तो इलावा इन्हों की जिंदगी का अहवाल जाना, इन्हों की स्ट्रगल, इन्हों की जदोजहद वो उत्ते भी गल करा, पंजाबी रेतल से भी गल करा। तुम साढ़े नाल रहना। अस्सलामुअलैकुम। वालेकुम अस्सलाम, की हाल चाल? अलहम्दुलिल्लाह, दुआवां जनाब। अच्छा अशरफ अशरी साहब, सब तो पहला मैनू ये दसो कि तुसी 13 किताबों के मुसन्निफ हो जी। 13 किताबां तुसी लिख चुके हो, बहुत सारिया तुहाडियां किताबां जिहड़ियां वो आ भी रही पाइपलाइन के विच है। पंजाबी उत्ते भी बहुत काम किया, उर्दू उत्ते भी बहुत काम किया। मैं सब लिखारियों नूं ये सवाल लाजमी करदा कि इन्ना काम तो गुमनामी, ये पिछे की वजूहात? सब तो पहले मैं तुहाडा शुक्रिया अदा करना है, तुसी मैनू अज सिलेक्ट किया, जबकि मैं इस अहुदे ते फायज़ ते नहीं, मैं सिर्फ लिखण वाला बंदा। बहुत घट महफल अटेंड करना वा, लेकिन जिहड़ा सवाल तुसी कीता, मैं तकरीबन 1982 लिखना शुरू किया। मेरा आगाज़ ही जिहड़ा सी ओ पंजाबी गज़ल नज़म दा सी, और मेरिया चीज़ा भी उन्होंने दिनों में छप दियाँ सी अखबारों रसालिया में, जिदी वजह नाल मैं लोगों ने होर हल्लाशेरी दी। और अज तुहाडी दुआ दे नाल मैं समझना कि ये वो मेहनत का नतीजा ही अज मैं जनाब दे नाल बैठा वा। ये मेरी खुशकिस्मती है कि मैं तुहाडे नाल गलबात कर रहा हूँ। लिखण का आगाज़ 82 विच मैं किया, उस तो बाद मैं पंजाबी दे नाल नाल उर्दू नूं भी टच किया। और एक मौका ऐसा आया 1995 मैं नसर विच लिखना शुरू किया, और नसर मैं उर्दू नूं सिलेक्ट किया। और फैसलाबाद की तारीख के मुतलक मेरी दिलचस्पी सी, क्योंकि मेरे वड्डे फैसलाबाद के ही शुरू के वासी ने, इत्थे ही असी तकरीबन 90-95 साल हो गए, 1932 दे रह रहे हैं। ते वजह यह बनी, एक दिन मेरे को किसी ने एड्रैस पूछया कि फलाने बाजार फलानी गली का एड्रैस मैनू चाहिए, उ मैं फलाने बंदे नूं मिलना। एड्रैस तो दस दिता मैं उन्होंने, मैं उस तो बाद सोचा कि क्यों ना एक ऐसी चीज़ मुरतब की जाए कि जिदी वजह नाल हर चीज़ ही वो समो जाए। तो मैं लिखना शुरू किया, अल्लाह का फजल नबी करीम के पाक सदके नाल मैं वो कामयाबियाँ हासिल करता रहा। और लिखता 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 752 सफ़ियाँ तो मैं आके एंड किया, और उन्होंने किताबी सूरत पहला एडिशन छपया 2012, और दूसरा एडिशन 2017 छपया, जिहड़ा कि तुहाडे सामने मौजूद है जी, ठीक। और इहदे ते काफ़ी लोगों ने तबसरे किए, अखबारों के बहुत कुछ इहदे ते लिखा जा रहा है, लिखा जा चुके ने। ईवन कि इतों तक मैं पता लगे है कि इंडिया दियाँ अमृतसर और जलंधर यूनिवर्सिटी में भी ये काम किया जा रहा है। अच्छा, लेकिन ये किसी ने दसिया मैं कन्फर्म नहीं है, ठीक है। बाकी हूँ तक मैं लिख रहे हैं, लिखी जा रहे हैं, पंजाबी भी लिख रहे हैं, उर्दू भी लिख रहे हैं, और यदा एंड कितने आ मैं समझना है। लिखन लहाण वाले का एंड सिर्फ लिखन लहाण तक ही महदूद नहीं रहिंदा, बल्कि वो मरण तो बाद भी लोग वो काम नूं एप्रीशिएट करते हैं। किताबी सूरत है जो सारे जिंदगी वो काम लोगों के सामने रहिंदा है। बंदा मर जाता लेकिन किताब जिहड़ी बंदे नूं मरण नहीं दिंदी है। हुण तक मैं 13 किताबां लिख चुके हैं, जिन्हां विच पंजाबी दियां भी और उर्दू दियां शामिल, और मजीद मेरिया 20 किताबा जड़ियाँ वो जेरे तबा ने।
ਉਹਨਾਂ ਦਾ ਮੈਂ ਰਿਸਰਚ ਕਰ ਰਿਹਾ। ਕਿ ਤੁਹਾਡਾ ਜਿਹੜਾ ਕੰਮ ਹੈਗਾ ਉਹ ਰਿਸਰਚ ਤੇ ਜ਼ਿਆਦਾ ਹੈ? ਜ਼ਿਆਦਾ ਰਿਸਰਚ। ਕਿ ਤੁਸੀਂ ਲਾਇਲਪੁਰ ਦੀ ਜਿਹੜੀ ਪੂਰੀ ਤਾਰੀਖ ਹੈਗੀ ਸੀ ਤੁਸੀਂ ਇਹਨੂੰ 752 ਸਭਿਆ ਦੇ ਵਿੱਚ ਜਿਹੜਾ ਉਹ ਸਮੋ ਦਿੱਤਾ ਹੈਗਾ, ਤੁਸੀਂ ਇਹਨੂੰ ਲਿਖ ਦਿੱਤਾ ਹੈਗਾ। ਮੇਰਾ ਮੈਂ ਉਸੇ ਸੋਚ ਨੂੰ ਅੱਗੇ ਲੈ ਕੇ ਤੁਹਾਡੇ ਨੂੰ ਚੱਲਾਂਗਾ ਕਿ ਸਾਡੇ ਸੁਸਾਇਟੀ ਦੇ ਵਿੱਚ ਸਪੈਸ਼ਲੀ ਬਰੇ ਸਗੀਰ ਦੀ ਗੱਲ ਕਰ ਲਿੱਤੀ ਜਾਵੇ ਕਿ ਚੜ੍ਹਦਾ ਪੰਜਾਬ ਹੋਵੇ ਜਾਂ ਲਹਿੰਦਾ ਪੰਜਾਬ ਹੋਵੇ, ਕੋਈ ਵੀ ਪੰਜਾਬ ਹੋਵੇ, ਜਿਹੜੇ ਲਿਖਣ ਵਾਲੇ ਨੇ ਇਹਨਾਂ ਨੂੰ ਲੋਕ ਘੱਟ ਕਿਉਂ ਜਾਣਦੇ? ਮਤਲਬ ਪਜ਼ੀਰਾਈ ਕਿਉਂ ਨਹੀਂ ਹੈਗੀ? ਜ਼ਿਆਦਾਤਰ ਐਪਰੀਸ਼ੀਏਟ ਕਿਉਂ ਨਹੀਂ ਕੀਤਾ ਜਾਂਦਾ? ਅਸਲ ਮੇਰਾ ਜਿਹੜਾ ਮਸ਼ਾਹਦੇ ਵਿੱਚ ਗੱਲ ਆਈ ਉਹ ਲਿਖਣ ਵਾਲੇ ਜਿਹੜੇ ਬੰਦੇ ਆ, ਲਿਖਣ ਵਾਲੇ ਬੰਦੇ ਉਹ ਜ਼ਿਆਦਾ ਉਹਨਾਂ ਦਾ ਰੁਝਾਨ ਸਿਰਫ ਆਪਣੇ ਹੀ ਇੱਕ ਬੰਦ ਕਮਰੇ ਦੇ ਵਿੱਚ ਲਿਖਣ ਦਾ ਹੀ ਹੁੰਦਾ। ਔਰ ਉਹ ਆਮ ਸੁਸਾਇਟੀ ਤੋਂ ਨਾ ਥੋੜ੍ਹਾ ਵਾਈਡ ਕਰਦੇ ਨੇ ਕਿਉਂਕਿ ਉਹਨਾਂ ਦੀ ਰਿਸਰਚ ਉਹਨਾਂ ਦੀ ਲਾਇਬ੍ਰੇਰੀ ਹੁੰਦੀ ਹੈ। ਹਾਂਜੀ, ਠੀਕ ਹੈ। ਔਰ ਅੱਲਾ ਦਾ ਸ਼ੁਕਰ ਹੈ ਮੇਰੇ ਕੋਲ ਸਿਲੈਕਟਿਵ ਲਾਇਬ੍ਰੇਰੀ ਹੈ। ਮੇਰੇ ਕੋਲ ਤਕਰੀਬਨ ਇਸ ਟਾਈਮ 7,000-8,000 ਕਿਤਾਬ ਹੋਣੀ ਹੈ। ਠੀਕ ਹੈ। ਜਿਹੜੀ ਕਿ ਨਾਯਾਬ ਔਰ ਕਾਮਯਾਬ ਕਿਤਾਬਾਂ 'ਤੇ ਮੁਸ਼ਤਮਲ ਹੈ। ਮੈਨੂੰ ਕੋਈ ਚੀਜ਼ ਕਿਸੇ ਕਿਸਮ ਦੀ ਵੀ ਕੋਈ ਗੱਲਬਾਤ ਫੈਸਲਾਬਾਦ ਦੇ ਮੁਤਲਕ ਚਾਹੀਦੀ ਹੁੰਦੀ, ਮੈਂ ਆਪਣੀ ਲਾਇਬ੍ਰੇਰੀ ਤੋਂ ਹੀ ਇਸਤੀਫਾਦਾ ਕਰਨਾ ਕਿਉਂਕਿ ਇਸ ਵਕਤ ਇੱਥੇ ਕੋਈ ਐਸੇ ਲੋਕ ਮੌਜੂਦ ਨਹੀਂ ਹੈ ਜਿਹਨਾਂ ਕੋਲ ਪੁੱਛ ਕੇ ਅੱਗੇ ਵਧਿਆ ਜਾਵੇ। ਔਰ ਮੈਂ ਅੱਜ ਤੱਕ ਜਿਹਨੂੰ ਵੀ ਫੈਸਲਾਬਾਦ ਦੇ ਮੁਤਲਕ ਪੁੱਛਿਆ ਇੱਕ ਦੋ ਗੱਲਾਂ ਤੋਂ ਬਾਅਦ ਉਹ ਅੱਗੇ ਨਹੀਂ ਵਧੇ। ਲਿਹਾਜ਼ਾ ਮੈਂ ਆਪਣੀ ਲਾਇਬ੍ਰੇਰੀ 'ਤੇ ਜ਼ਿਆਦਾ ਡਿਪੈਂਡ ਕਰਨਾ ਕਿਉਂਕਿ ਮੇਰੀ ਲਾਇਬ੍ਰੇਰੀ ਵਿੱਚ ਜ਼ਿਆਦਾ ਫੈਸਲਾਬਾਦ ਦੇ ਮੁਤਲਕ ਕਿਤਾਬਾਂ ਹੈ। ਔਰ ਨਸਰ ਵੀ ਨਸਰ ਦੀ ਸੂਰਤ ਹਜੇ ਵੀ ਮੌਜੂਦ ਨੇ ਔਰ ਨਜ਼ਮ ਦੀ ਸੂਰਤ ਹਜੇ ਮੌਜੂਦ, ਬਲਕਿ ਯੂਨੀਵਰਸਿਟੀਆਂ ਦੇ ਤਾਲਬ ਇਲਮ ਮੇਰੇ ਕੋਲ ਇਸਤੀਫਾਦਾ ਕਰਨ ਆਉਂਦੇ ਨੇ। ਮੈਂ ਉਹਨਾਂ ਦੀ ਜੋ ਹੈਲਪ ਹੋ ਸਕਦੀ ਮੈਂ ਕਰਨਾ, ਕਿਸੇ ਨੂੰ ਕਦੀ ਮੈਂ ਮਾਯੂਸ ਨਹੀਂ ਵਾਪਸ ਭੇਜੀ। ਯਾਨੀ ਕਿ ਜਿਹੜੀ ਤੁਹਾਡੀ ਘਰ ਦੀ ਲਾਇਬ੍ਰੇਰੀ ਹੈ ਜਿਹਨੂੰ ਤੁਸੀਂ ਰਿਸਰਚ ਦੇ ਨਾਲ ਆਪਣੀ ਕਿਤਾਬਾਂ ਦੇ ਨਾਲ ਭਰਿਆ ਹੈ, ਉਹ ਲੋਕ ਬਾਹਰੋਂ ਆਣ ਕੇ ਤੁਹਾਡੇ ਕੋਲ ਉੱਥੋਂ ਮੁਸਤਫੀਦ ਹੁੰਦੇ ਨੇ? ਮੇਰੇ ਕੋਲ ਮਤਾਲਿਆ ਵੀ ਕਰਦੇ ਨੇ, ਲੈ ਵੀ ਜਾਂਦੇ, ਫੋਟੋ ਕਾਪੀ ਕਰਵਾ ਕੇ ਵਾਪਸ ਦੇ ਦਿੰਦੇ ਨੇ। ਔਰ ਮਜ਼ੇਦਾਰੀ ਦੀ ਇਹ ਗੱਲ ਅੱਜ ਤੱਕ ਜਿਹਨੂੰ ਮੈਂ ਕਿਤਾਬ ਦਿੱਤੀ ਕਿਸੇ ਵੱਲ ਪੈਂਡਿੰਗ ਨਹੀਂ, ਮੈਨੂੰ ਵਾਪਸ ਆ ਗਈ ਹੈ। ਅੱਛਾ, ਕੋਈ ਹਿਸਾਬ ਕਿਤਾਬ ਨਹੀਂ ਲਿਖਣ ਲੁਖਣ ਵਾਲਾ? ਕੋਈ ਚੱਕਰ ਕੋਈ ਮੈਂ ਨਹੀਂ ਕਦੀ ਨੋਟ ਕੀਤਾ, ਲੇਕਿਨ ਅੱਲਾ ਦਾ ਸ਼ੁਕਰ ਹੈ। ਲੇਕਿਨ ਮੇਰੇ ਜ਼ਿਹਨ ਵਿੱਚ ਇਹ ਵੀ ਗੱਲ ਹੈਗੀ ਕਿਤਾਬ ਦੇਣ ਵਾਲਾ ਬੇਵਾਕੂਫ ਹੁੰਦਾ, ਜਦਕਿ ਕਿਤਾਬ ਵਾਪਸ ਕਰਨ ਵਾਲਾ ਉਹ ਤੋਂ ਵੱਡਾ ਬੇਵਾਕੂਫ ਹੁੰਦਾ। ਲੇਕਿਨ ਅੱਲਾ ਦਾ ਸ਼ੁਕਰ ਹੈ ਅੱਜ ਤੱਕ ਜਿਹੜੀ ਕਿਤਾਬ ਮੈਂ ਕਿਸੇ ਨੂੰ ਉਧਾਰ ਦਿੱਤੀ ਉਹ ਮੇਰੇ ਕੋਲ ਵਾਪਸ ਆ ਗਈ ਹੈ, ਜਿਹਦੀ ਵਜ੍ਹਾ ਨਾਲ ਮੇਰੀ ਲਾਇਬ੍ਰੇਰੀ ਅੱਜ ਵੀ ਮੈਂ ਸਮਝਦਾ ਦੋਸਤਾਂ ਦੇ ਬਕੌਲ ਕਿ ਬੜੀ ਜ਼ਰਖੇਜ਼ ਹੈਗੀ ਹੈ। ਔਰ ਅੱਛਾ, ਮੁਵਾਜ਼ਨਾ ਅਗਰ ਅਸੀਂ ਕਰੀਏ ਤਾਂ, ਕਿਉਂਕਿ ਮੈਂ ਤੁਹਾਡੇ ਨਾਲੋਂ ਬਿਹਤਰ ਕੋਈ ਨਹੀਂ ਦੱਸ ਸਕਦਾ ਕਿਉਂਕਿ ਤੁਸੀਂ ਉਰਦੂ ਵੀ ਲਿਖੀ ਹੈ, ਤੁਸੀਂ ਪੰਜਾਬੀ ਵੀ ਲਿਖੀ ਹੈ, ਅਸੀਂ ਜ਼ੁਬਾਨ ਨੂੰ ਮਖਸੂਸ ਕਬੀਲੇ ਦੇ ਨਾਲ ਜਾਂ ਮਖਸੂਸ ਜਗ੍ਹਾ ਦੇ ਨਾਲ ਕਿਉਂ ਜੋੜ ਦਿੱਤਾ ਕਿ ਪੰਜਾਬੀ ਆ ਅਤੇ ਜਨਾਬ ਇਹ ਸਿੱਖਾਂ ਨੇ ਬੋਲਣੀ ਆ, ਜਨਾਬ ਇਹ ਉਰਦੂ ਆ ਅਤੇ ਕਰਾਚੀ ਵਾਲੇ ਨੇ ਬੋਲਣੀ ਆ, ਇਹ ਫਲਾਣੀ ਜ਼ਬਾਨ ਆ ਅਤੇ ਇਹ ਫਲਾਣੇ ਨੇ ਬੋਲਣੀ ਆ, ਇਹ ਸਿੰਧੀ ਆ ਅਤੇ ਸਿੰਧ ਵਾਲੇ ਨੇ ਬੋਲਣੀ ਆ, ਪਖਤੂਨ ਅਤੇ ਉਹਨੇ ਬੋਲਣੀ, ਇਹਨੂੰ ਅਸੀਂ ਕਬੀਲੇ ਤੱਕ ਜਾਂ ਅਸੀਂ ਇਲਾਕੇ ਤੱਕ ਕਿਉਂ ਮਹਿਦੂਦ ਕਰ ਦਿੱਤਾ? ਸਰ ਅਸਲ ਵਿੱਚ ਜਦੋਂ ਦੇ ਮੈਂ ਅੱਖ ਖੋਲ੍ਹੀ ਹੈ ਮੈਂ ਇਹ ਸੁਣਦਾ ਆ ਰਿਹਾ, ਜਿਹੜੀ ਮਾਂ ਵੱਲੋਂ ਕੋਈ ਜ਼ੁਬਾਨ ਮਿਲਦੀ ਉਹਦੀ ਮਾਂ ਬੋਲੀ ਹੁੰਦੀ ਹੈ। ਹਾਂਜੀ, ਕਿਉਂਕਿ ਮੈਂ ਪੰਜਾਬੀ ਹਾਂ, ਮੇਰੀ ਮਾਂ ਬੋਲੀ ਨੇਟਿਵ ਜਿਹੜੀ ਮੇਰੀ ਲੈਂਗੁਏਜ ਉਹ ਪੰਜਾਬੀ ਹੈ। ਠੀਕ ਹੈ। ਲੇਕਿਨ ਉਰਦੂ ਨਾਲ ਵੀ ਮੈਂ ਥੋੜ੍ਹਾ ਬਹੁਤਾ ਟੱਚ ਹਾਂ। ਔਰ ਜ਼ਾਹਰ ਹੈ ਮਾਂ ਦੇ ਮੂੰਹ ਜਿਹੜੀ ਤੁਸੀਂ ਲਫ਼ਜ਼ ਸੁਣੋਗੇ ਉਹ ਤੁਹਾਡੀ ਮਾਂ ਬੋਲੀ ਹੁੰਦੀ ਹੈ, ਅਤੇ ਉਹਨੂੰ ਕਿਸੇ ਸੂਰਤ ਵੀ ਛੱਡਿਆ ਨਹੀਂ ਜਾ ਸਕਦਾ। ਇਹ ਜਿਹੜਾ ਤਫ਼ਰਕੇ ਬਾਜ਼ੀਆਂ ਜ਼ੁਬਾਨ ਦੀਆਂ ਪੈ ਰਹੀਆਂ, ਮੈਂ ਸਮਝਦਾ ਕਿ ਕੋਈ ਜ਼ਿਆਦਾ ਅੱਛੀ ਸਮਝ ਵੱਲ ਨਹੀਂ ਜਾ ਰਹੀ ਹੈ। ਆਪਣੀ ਜ਼ੁਬਾਨ ਤੋਂ ਇਲਾਵਾ ਦੂਸਰੀਆਂ ਜ਼ੁਬਾਨਾਂ ਨੂੰ ਵੀ ਫਰੋਗ ਦੇਣ ਦਾ ਬੰਦੇ ਨੂੰ ਆਹਰ ਕਰਨਾ ਚਾਹੀਦਾ ਹੈਗਾ, ਅਤੇ ਦੂਜੀਆਂ ਜ਼ੁਬਾਨਾਂ ਦਾ ਤਕੱਦਸ ਬਹਾਰ ਰੱਖਣ ਵਾਸਤੇ ਕਿਸੇ ਦੂਸਰੀ ਜ਼ੁਬਾਨ ਨੂੰ ਤੁਸੀਂ ਨੀਚ ਨਾ ਸਮਝੋ। ਹਰ ਇਲਾਕੇ ਦੀ ਆਪਣੀ ਜ਼ੁਬਾਨ ਹੈ ਜਿਹਨੂੰ ਮਾਂ ਬੋਲੀ ਕਹਿੰਦੇ ਆ, ਉਹਨੂੰ ਕਿਸੇ ਸੂਰਤ ਵਿੱਚ ਛੱਡਿਆ ਨਹੀਂ ਜਾ ਸਕਦਾ ਜੀ। ਠੀਕ ਹੈ। ਅਤੇ ਮੇਰਾ ਖਿਆਲ ਹੈ ਹਰ ਬੰਦੇ ਨੂੰ ਆਪਣੀ ਜ਼ੁਬਾਨ ਦਾ ਤਕੱਦਸ ਪਮਾਲ ਨਹੀਂ ਕਰਨਾ ਚਾਹੀਦਾ, ਲੇਕਿਨ ਦੂਸਰੀਆਂ ਜ਼ੁਬਾਨਾਂ ਨੂੰ ਹੀਚ ਨਹੀਂ ਸਮਝਣਾ ਚਾਹੀਦਾ। ਠੀਕ।
अच्छा अशोक साहब मैनू ये दसो तुसी कि सानू जुबान दे हवाले नाल जुबान नू जिंदा रखन लई की करना चाहिए। देखो जुबान नू जिंदा रखने वास्ते अगर तुसी लिखारी हो तो लिखो, नसर लिखो, नज़म लिखो, और ईवन के जुबान दे हकायक भी तहरीरी सूरत बार लफजी सूरत जाने चाहिए ने। जबान नू जिंदा रखने वास्ते जरूरी नहीं कि मतलब उसके वास्ते तुसी जलूस जलसे ही निकालो, बल्कि लिखो जिहड़ी जबान तुसी अडाप्ट करदे उहदे ते लिखो, दूसरिया जबाना विच भी लिखो जिहड़ी जबान तुहानू आउंदी। अगर उर्दू दे ते भी तुहानू दस्तरस है तुसी लिखो, लेकिन ये ऐसी सूरत ना पैदा करो कि जबान दे झगड़े जड़े एक ज़्यादा बढ़ जाए। अपनी जबान की हिफाजत करो और दूसरे की जबान की इज्जत करो। वाह जी वाह, कि असी अपनी जबान की हिफाजत करिए, दूसरी जबान तनकीद ना करिए। तनकीद ना करिए, ठीक है। हाँ, उसकी अपनी जबान है, सानू उसके नाल कोई नहीं, उसके नाल कोई सरोकार नहीं है। वो अगर अपनी जबान में नसर या नज़म या कुछ भी लिखता है उन्हें एप्रीशिएट करना चाहिए, ताकि उन्होंने ये महसूस हो कि मैं अपनी जबान को फरोग दे रही हूँ। उसकी जबान को तो ही इज्जत बख्शो, बल्कि हौसला अफजाई करो उसकी। तुम अच्छा मैनू तुसा ये दसो कि पंजाबी जबान के उपर ही तुसी लिखिया, उर्दू के उपर ही तुसी बहुत सारा काम किया, पंजाबी च लिखण का क्यों ख्याल आया? क्योंकि हालांकि तुसी अगर लालपुर की तारीख लिखी है तो भी तुसी उर्दू च लिखी हैगी है, फैसलाबाद के मरहूम शौरा से उन्होंने भी उर्दू बारे लिखा, पंजाबी लिखन का ख्याल कि आया? पंजाबी क्योंकि मेरी मादरी जबान है। हाँ, साढ़े घर माहौल जरा पंजाबी का, बच्चा बच्चा असं फख्र महसूस करने हैं, पंजाबी बोल रहे हैं। हाँ, और असी इस जबान नहीं छड़ सकते, ता दमें मरग असी इस जबान बोलांगे, क्योंकि असी ये जबान अपनी माँ के मुँह सुनी है। हाँ, और उदे असी मैं लिख भी रहे हैं जी, और उदे मैं गजलां भी कही हैं पंजाबी विच, नज़मां भी कही हैं, नसर भी लिखी है मैं पंजाबी विच। सर मैं शख्सीताबाद जिहड़ी है मरहूम शोहरा फैसलाबाद का जिक्र नहीं किया, बल्कि इस तों इलावा एक किताब मेरी है नमूले हीरे आ, ठीक है, जिहदे पंजाबी शायरां का जिक्र है, और उह तां सारे शायर जिहड़े आ ਉਹ ਫੈਸਲਾਬਾਦ ਨਾਲ ਉਹਨਾਂ ਦਾ ਤਲਕ ਹੈਗਾ। ਅੱਛਾ ਮੈਨੂੰ ਇਹ ਦੱਸੋ ਕਿ ਕੋਈ ਵੀ ਵੱਡਾ ਲਿਖਾਰੀ, ਕੋਈ ਵੀ ਲਿਖਣ ਵਾਲਾ ਜਾਂ ਸਾਡਾ ਸੋਚਣ ਵਾਲੇ ਜਿਹੜਾ ਫਿਕਰ ਕਰਨ ਵਾਲੇ ਜਿਹੜੇ ਲੋਕ ਹੈਗੇ ਨੇ, ਉਹਨਾਂ ਨੇ ਕੁਝ ਸੋਚਿਆ ਹੁੰਦਾ ਕਿ ਮੈਂ ਅਗਾਂਹ ਇਹ ਕਰਨਾ ਵਾ, ਮੇਰਾ ਇਹ ਪਲੈਨ ਹੈ। ਤੁਸੀਂ ਕੀ ਸੋਚਿਆ ਅੱਗੇ ਕਿ ਕੀ ਕਰਨਾ ਹੈਗਾ? ਮੈਂ ਅੱਗੇ ਮੇਰੀ ਹੁਣ ਇਹ ਪਲੈਨਿੰਗ ਹੈਗੀ ਹੈ ਕਿ ਮੈਂ ਆਪਣੇ ਤਾਂ ਹੀ ਮੈਂ ਬਹੁਤ ਕੰਮ ਕਰ ਚੁੱਕੇ ਹਾਂ, ਲੇਕਿਨ ਮੇਰੀ ਆਖਰੀ ਜਿਹਨੂੰ ਸਿਟੀ ਖਾਬ ਕਹਿੰਦੇ ਨੇ, ਉਹ ਇਹ ਆ ਕਿ ਫੈਸਲਾਬਾਦ ਦੀ ਉਰਦੂ ਸ਼ੇਰੀ ਰਵਾਇਤ ਲਿਖੀ ਜਾਏ। ਉਹਦੇ ਮੁਤਲਕ ਮੈਂ ਕਾਫੀ ਮਟੀਰੀਅਲ ਇਕੱਠਾ ਕਰ ਚੁੱਕੇ ਹਾਂ, ਇਨਸ਼ਾਅੱਲਾ ਹੁਣ ਕੰਪੋਜ਼ਿੰਗ ਦੇ ਮਰਹਲ ਵਿੱਚ ਹੈ। ਜਿਸ ਦਿਨ ਮੇਰੀ ਇਹ ਕਿਤਾਬ ਆ ਗਈ ਮਾਰਕੀਟ ਵਿੱਚ, ਉਹ ਮੈਂ ਸਮਝਾਂਗਾ ਮੈਂ ਆਪਣੇ ਸ਼ੌਕ ਨੂੰ ਤਕਮੀਲ ਤੱਕ ਪਹੁੰਚਾ ਲਿਆ, ਔਰ ਇਨਸ਼ਾਅੱਲਾ ਅਨ ਕਰੀਬ ਇਹ ਕਿਤਾਬ ਆ ਰਹੀ ਹੈ। ਇਹ ਮੇਰਾ ਆਖਰੀ ਇਹੋ ਹੀ ਖਾਬ ਹੈਗਾ ਕਿ ਤਰ ਫੈਸਲਾਬਾਦ ਦੀ ਉਰਦੂ ਸ਼ੇਰੀ ਰਵਾਇਤ ਮੰਜ਼ਰੇਆਮ 'ਤੇ ਆਏ, ਕਿਉਂਕਿ ਇਹਦੇ 'ਤੇ ਹੁਣ ਤੱਕ ਕਿਸੇ ਨੇ ਟੱਚ ਨਹੀਂ ਕੀਤਾ। ਹਾਂ, ਇੱਕ ਦੋ ਮਜ਼ਮੂਨ ਅਖਬਾਰਾਂ ਜਾਂ ਰਸਾਲਿਆਂ ਦੇ ਵਿੱਚ ਛਪੇ ਨੇ, ਲੇਕਿਨ ਇਨਸ਼ਾਅੱਲਾ ਮੈਂ ਇਸ ਪ੍ਰੋਜੈਕਟ 'ਤੇ ਕੰਮ ਕਰ ਰਿਹਾ, ਇਨਸ਼ਾਅੱਲਾ 400-500 ਸਫ਼ੇ ਦੀ ਉਹ ਕਿਤਾਬ ਹੋਵੇਗੀ, ਜਿਹੜੀ ਕਿ ਪੂਰੇ ਫੈਸਲਾਬਾਦ ਦੀ ਸ਼ੇਰੀ ਰਵਾਇਤ ਨੂੰ ਜ਼ਿੰਦਾ ਕਰੇਗੀ। ਕੋਈ ਵੀ ਇਨਸਾਨ ਹੈ, ਉਹ ਲਿਖਣ ਵਾਲਾ ਹੈ ਜਾਂ ਬੋਲਣ ਵਾਲਾ ਹੈ, ਉਹਨੂੰ ਉਹ ਕਿਸੇ ਨੂੰ ਰੋਲ ਮਾਡਲ ਬਣਾਉਂਦਾ ਹੈਗਾ, ਕਿਸੇ ਤੋਂ ਮੁਤਾਸਰ ਹੁੰਦਾ ਹੈਗਾ। ਤੁਹਾਡੇ ਚੂੰਕਿ ਤੁਸੀਂ ਦੱਸ ਰਹੇ ਹੋ ਤੁਹਾਡਾ ਫੈਮਿਲੀ ਬੈਕਗਰਾਊਂਡ ਜਿਹੜਾ ਹੈਗਾ ਉਹ ਪ੍ਰਿੰਟਿੰਗ ਪ੍ਰੈਸ ਦਾ ਕੰਮ ਕਰਦਾ, ਇਹ ਲਿਖਣ ਦਾ ਸ਼ੌਕ, ਸੋਚਣ ਦਾ ਸ਼ੌਕ, ਫਿਰ ਅਦਬ ਨੂੰ ਜ਼ਿੰਦਾ ਰੱਖਣ ਦਾ ਸ਼ੌਕ ਕਿੱਥੋਂ ਪੈਦਾ ਹੋਇਆ? ਬਸ ਇਹ ਸ਼ੌਕ ਖੁਦਾ ਦਾ ਸਲਾਹੀਅਤ ਹੈ, ਪੈਦਾ ਨਹੀਂ ਹੁੰਦਾ ਲੋਕਾਂ ਦੇ ਬਕੌਲ ਕੇ, ਇਹ ਇਨਸਾਨ ਦੇ ਅੰਦਰ ਇੱਕ ਸ਼ਾਇਰ ਜਾਂ ਲਿਖਾਰੀ ਹੁੰਦਾ ਜਿਹੜਾ ਕਿ ਮੇਰੇ ਅੰਦਰ ਦਾ ਲਿਖਾਰੀ ਵੀ 1982 ਦੇ ਵਿੱਚ ਬਾਹਰ ਆਇਆ, ਔਰ ਮੇਰੇ ਅੱਲਾ ਦਾ ਸ਼ੁਕਰ ਹੈ ਮੇਰੇ ਉਸਤਾਦ ਨਾਦਰ ਜਾਜਵੀ ਸਾਹਿਬ ਸਨ, ਅੱਲਾ ਤਾਲਾ ਉਹਨਾਂ ਨੂੰ ਬਰੀਕੇ ਰਹਿਮਤ ਕਰੇ। ਮੈਂ ਉਹ
ਉਹਨਾਂ ਦਾ ਅੰਦਾਜ਼ ਹੀ ਲੈ ਕੇ ਅੱਗੇ ਚੱਲ ਰਹੇ ਹਾਂ। ਉਹਨਾਂ ਦੀ ਤੁਸੀਂ ਸ਼ਾਇਰੀ ਪੜ੍ਹ ਲਓ, ਮੇਰੀ ਸ਼ਾਇਰੀ ਪੜ੍ਹ ਲਓ, ਔਰ ਡਿਫਰ ਤਾਂ ਹੈਗਾ ਹੈ ਉਹਦੇ ਵਿੱਚ, ਲੇਕਿਨ ਖਿਆਲ ਖਿਆਲਾਂ ਤਕਰੀਬਨ ਤੁਹਾਨੂੰ ਉਂਝ ਦੇ ਹੀ ਮਿਲਣਗੇ। ਲੋਕ ਕਹਿੰਦੇ ਨੇ ਕਿ ਅਸ਼ਰੀ ਬਹੁਤ ਔਖਾ ਲਿਖਦਾ, ਮੁਸ਼ਕਲ ਲਿਖਦਾ, ਅਲਫਾਜ਼ ਇਹਦੇ ਬੜੇ ਮੁਸ਼ਕਲ ਹੁੰਦੇ ਆ। ਮੈਂ ਸਮਝਦਾ ਸਾਰਾ ਅਸਰ ਨਾਦਰ ਜਾਜਵੀ ਸਾਹਿਬ ਦਾ, ਅੱਲਾ ਦਾ ਸ਼ੁਕਰ ਹੈ ਮੇਰੇ ਕੋਲ ਬੜੀ ਵੋਕੈਬਲਰੀ ਹੈ ਉਰਦੂ ਦੀ, ਲਫ਼ਜ਼ ਦੇ ਮੁਤਬਾਦਲ ਮੇਰੇ ਕੋਲ ਬਹੁਤ ਲਫ਼ਜ਼ ਨੇ। ਇਹਨਾਂ ਲਫ਼ਜ਼ਾਂ ਦਾ ਸਿਰ 'ਤੇ ਹੀ ਮੈਂ ਹੁਣ ਤੱਕ ਜ਼ਿੰਦਾ ਅਤੇ ਕਾਇਮ ਹਾਂ। ਅੱਲਾ ਤੁਹਾਨੂੰ ਸਲਾਮਤ ਰੱਖੇ। ਤੁਸੀਂ ਮੈਨੂੰ ਇਹ ਦੱਸੋ ਕਿ ਆਪਣੀ ਸ਼ਾਇਰੀ ਜਿਹੜੀ ਹੈਗੀ ਹੈ, ਤੁਹਾਡਾ ਕਲਾਮ ਕੋਈ ਹੈਗਾ ਸਾਡੇ ਨਾਜ਼ਰੀਨ ਵਾਸਤੇ, ਅਗਰ ਤੁਸੀਂ ਕੁਛ ਚੰਦ ਅਲਫਾਜ਼ ਸਾਡੇ? ਮੈਂ ਉਰਦੂ, ਹਾਂ ਬਿਲਕੁਲ ਬਿਲਕੁਲ, ਜਿਹੜੇ ਮਰਜ਼ੀ ਜ਼ੁਬਾਨ 'ਚ। ਉਰਦੂ ਦੀ ਗਜ਼ਲ ਦਾ ਚੰਦ ਅਸ਼ਾਰ। ਜੀ ਜੀ। ਸ਼ਹਿਰ ਭਰ ਮੇਂ ਵਾਕਿਆ ਯੇ ਰੂਨਮਾ ਹੋਤਾ ਗਿਆ, ਸ਼ਹਿਰ ਭਰ ਮੇਂ ਵਾਕਿਆ ਯੇ ਰੂਨਮਾ ਹੋਤਾ ਗਿਆ, ਸਭ ਕੀ ਨਜ਼ਰੋਂ ਮੇਂ ਵੀ ਰਹਿ ਕਰ ਮੈਂ ਜੁਦਾ ਹੋਤਾ ਗਿਆ, ਔਰ ਸੱਚ ਤੋ ਯੇ ਹੈ ਵੋ ਮੁਝੇ ਅੱਛਾ ਸਮਝਤਾ ਹੀ ਨਹੀਂ, ਸੱਚ ਤੋ ਯੇ ਹੈ ਵੋ ਮੁਝੇ ਅੱਛਾ ਸਮਝਤਾ ਹੀ ਨਹੀਂ, ਸੱਚ ਤੋ ਯੇ ਹੈ ਮੈਂ ਵੀ ਅੱਛੇ ਸੇ ਬੁਰਾ ਹੋਤਾ ਗਿਆ, ਔਰ ਯੇ ਕਹਾਂ ਥੀ ਸ਼ਕਲ ਮੇਰੀ ਯੇ ਨਾ ਥਾ ਹੁਲੀਆ ਮੇਰਾ, ਯੇ ਕਹਾਂ ਥੀ ਸ਼ਕਲ ਮੇਰੀ ਯੇ ਨਾ ਥਾ ਹੁਲੀਆ ਮੇਰਾ, ਉਸੇ ਨਾਤਾ ਜੋੜ ਕਰ ਮੈਂ ਕਿਆ ਸੇ ਕਿਆ ਹੋਤਾ ਗਿਆ, ਉਸੇ ਨਾਤਾ ਜੋੜ ਕਰ ਮੈਂ ਕਿਆ ਸੇ ਕਿਆ ਹੋਤਾ ਗਿਆ, ਔਰ ਦਿਲ ਕੀ ਰਾਖਤਾ ਹੂੰ ਮੈਂ ਦਿਲ ਮੈਂ ਲੱਭ ਪੇ ਲਾਤਾ ਹੀ ਨਹੀਂ, ਦਿਲ ਕੀ ਰਾਖਤਾ ਹੂੰ ਮੈਂ ਦਿਲ ਮੈਂ ਲੱਭ ਪੇ ਲਾਤਾ ਹੀ ਨਹੀਂ, ਉਸਕੀ ਰਸਵਾਈ ਕੇ ਡਰ ਸੇ ਬੇਸਦਾ ਹੋਤਾ ਗਿਆ, ਔਰ ਯੇ ਵੀ ਹੈ ਮਤਾ ਜੀ ਜੀ, ਯੇ ਵੀ ਹੈ ਅੰਦਾਜ਼ ਮੇਰੀ ਦਿਲ ਲਗੀ ਕਾ ਅਸ਼ਾਰੀ, ਯੇ ਵੀ ਹੈ ਅੰਦਾਜ਼ ਮੇਰੀ ਦਿਲ ਲਗੀ ਕਾ ਅਸ਼ਾਰੀ, ਬੇਵਫਾਓਂ ਸੇ ਮੈਂ ਮਿਲ ਕਰ ਬੇਵਫਾ ਹੋਤਾ ਗਿਆ, ਔਰ ਸ਼ਹਿਰ ਭਰ ਮੇਂ ਵਾਕਿਆ ਯੇ ਰੂਨਮਾ ਹੋਤਾ ਗਿਆ, ਉਸਕੀ ਨਜ਼ਰੋਂ ਮੇਂ ਵੀ ਰਹਿ ਕੇ ਮੈਂ ਜੁਦਾ ਹੋਤਾ ਜੁਦਾ ਹੋਤਾ ਭਾਜੀ। ਸਾਨੂੰ ਅਗਰ ਤੁਹਾਡੀ ਸ਼ਾਇਰੀ ਬੜੀ ਮੰਜੀ ਹੋਈ ਅਤੇ ਉਹ ਸ਼ਾਇਰੀ ਹਕੀਕਤ ਦੇ ਕਰੀਬ ਹੈਗੀ ਹੈ, ਇੱਕ ਸ਼ਾਇਰ ਅਹਿਸਾਸ ਤਬੀਅਤ ਦਾ ਮਾਲਕ ਹੁੰਦਾ ਹੈ, ਨਰਮ ਦਿਲ ਰੱਖਦਾ ਆਪਣੇ ਸੀਨੇ 'ਚ, ਇੱਕ ਸ਼ਾਇਰ ਦੀ ਕੀ ਖਾਹਿਸ਼ ਹੁੰਦੀ ਆ ਵੱਧ ਤੋਂ ਵੱਧ, ਆਮ ਲੋਕਾਂ ਦੀ ਗੱਡੀ ਬੰਗਲਾ ਘਰ, ਸ਼ਾਇਰ ਦੀ ਕੀ ਖਾਹਿਸ਼ ਹੈ? ਮੇਰੀ ਖਾਹਿਸ਼ ਮੇਰੀਆਂ ਕਿਤਾਬਾਂ ਹੈ। ਅੱਛਾ ਠੀਕ। ਮੇਰਾ ਉੱਠਣਾ ਬੈਠਣਾ ਵਿਛਾਉਣਾ ਕਿਤਾਬਾਂ ਹੈ, ਮੈਂ ਕਿਤਾਬਾਂ ਵਿੱਚ ਸੌਂਦਾ, ਕਿਤਾਬਾਂ ਵਿੱਚ ਬਹਿਣਾ, ਕਿਤਾਬਾਂ ਪੜ੍ਹਨਾ, ਔਰ ਮੇਰੀ ਕੋਈ ਖਾਹਿਸ਼ ਨਹੀਂ, ਮੇਰੀ ਖਾਹਿਸ਼ ਸਿਰਫ ਇਹ ਹੀ ਹੈ ਕਿ ਮੇਰੀ ਆਉਣ ਵਾਲੀ ਨਸਲ ਵਿੱਚ ਅੱਲਾ ਕਰੇ ਕੋਈ ਸ਼ਾਇਰ ਪੈਦਾ ਹੋਵੇ ਮੇਰੀਆਂ ਕਿਤਾਬਾਂ ਨੂੰ ਸਾਂਭੇਗਾ, ਮੇਰੀ ਆਖਰੀ ਖਾਹਿਸ਼ ਇਹ ਹੋਈ, ਕਿਉਂਕਿ ਮੇਰੀਆਂ ਕਿਤਾਬਾਂ ਬੜੀਆਂ ਸਿਲੈਕਟਿਵ ਹੈ ਔਰ ਉਹ ਲਾਇਬ੍ਰੇਰੀਆਂ ਵਿੱਚੋਂ ਨਹੀਂ ਮਿਲਦੀਆਂ ਹੈਗੀਆਂ, ਲਾਇਬ੍ਰੇਰੀਆਂ ਵਾਲੇ ਮੇਰੇ ਕੋਲ ਲੈ ਜਾ ਕੇ ਪੜ੍ਹਦੇ ਨੇ, ਅੱਗੇ ਫੋਟੋ ਕਾਪੀਆਂ ਕਰਵਾ ਕੇ ਲੋਕਾਂ ਨੂੰ ਤਕਸੀਮ ਕਰਦੇ ਨੇ, ਮੇਰੀ ਆਖਰੀ ਇਹੋ ਹੀ ਖਾਹਿਸ਼ ਹੈ ਕਿ ਮੇਰੀਆਂ ਕਿਤਾਬਾਂ ਨੂੰ ਸਾਂਭਣ ਵਾਲਾ ਮੇਰੇ ਹੀ ਖਾਨਦਾਨ ਦਾ ਕੋਈ ਬੱਚਾ ਜਾਂ ਫਰਦ ਹੋਵੇ। ਕੀ ਪੈਗਾਮ ਕੀ ਦੇਵੋਗੇ ਤੁਸੀਂ ਆਪਣੇ ਜਿਹੜੇ ਆ ਜੋੜ ਜੋ ਕਿ ਜਿਹੜੇ ਤੁਸੀਂ ਆਪਣੇ ਪੈਗਾਮ ਕੀ ਦੇਵੋਗੇ ਤਾਂ ਤੁਸੀਂ ਸਾਡੀ ਨੌਜਵਾਨ ਨਸਲ ਨੂੰ, ਸਾਡੇ ਵੇਖਣ ਵਾਲਿਆਂ ਨੂੰ? ਮੈਂ ਕਿਉਂਕਿ ਇੱਕ ਸ਼ਾਇਰ ਹਾਂ, ਲਿਖਾਰੀ ਹਾਂ, ਮੈਂ ਸ਼ਾਇਰਾਂ ਲਿਖਾਰੀਆਂ ਨੂੰ ਇਹੋ ਹੀ ਪੈਗਾਮ ਦਾਂਗਾ, ਲਿਖੋ, ਬਹੁਤ ਜ਼ਿਆਦਾ ਨਾ ਲਿਖੋ, ਥੋੜ੍ਹਾ ਲਿਖੋ, ਲੇਕਿਨ ਅੱਛਾ ਲਿਖੋ ਤਾਂ ਕਿ ਦੂਸਰਿਆਂ ਦੇ ਦਿਲ ਨੂੰ ਅਸਰ ਕਰੇ। ਆਖਰੀ ਪੈਗਾਮ ਲੋਕਾਂ ਵਾਸਤੇ, ਆਮ ਲੋਕਾਂ ਵਾਸਤੇ ਮੇਰਾ ਇਹੋ ਹੀ ਪੈਗਾਮ ਹੈਗਾ, ਲਿਖਣ ਵਾਲਿਆਂ ਵਾਸਤੇ ਖਾਸ ਕਰ, ਅੱਛਾ ਲਿਖਣ, ਥੋੜ੍ਹਾ ਲਿਖਣ, ਔਰ ਬਾਵਜ਼ਨ ਲਿਖਣ, ਬਾਵਜ਼ਨ। ਅਸ਼ਰਫ ਅਸ਼ਰੀ ਸਾਹਿਬ ਦੀ ਗੁਫ਼ਤਗੂ ਨਾਜ਼ਰੀਨ ਤੁਸੀਂ ਮੁਲਾਹਿਜ਼ਾ ਕੀਤੀ ਕਿ ਉਹ ਦੱਸ ਰਹੇ ਸੀ ਕਿ ਲਿਖਣ ਵਾਲੇ ਦੀ ਇਹ ਜ਼ਿੰਮੇਦਾਰੀ ਹੈ ਕਿ ਉਹ ਜ਼ੁਬਾਨ ਨੂੰ ਕਾਇਮ ਰੱਖਦਾ ਹੈਗਾ, ਅਤੇ ਸਾਡੀ ਵੀ ਇਹੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਅਸੀਂ ਜ਼ੁਬਾਨ ਨੂੰ ਕਾਇਮ ਰੱਖਣ ਲਈ ਕਿਸੇ ਜ਼ੁਬਾਨ 'ਤੇ ਤਨਕੀਦ ਨਾ ਕਰੀਏ। ਹਰ ਜ਼ੁਬਾਨ ਬਹੁਤ ਅੱਛੀ ਹੁੰਦੀ ਹੈ, ਹਰ ਜ਼ੁਬਾਨ ਦਾ ਇੱਕ ਆਪਣਾ ਮੁਕਾਮ ਹੈ, ਲੇਕਿਨ ਆਪਣੀ ਮਾਂ ਬੋਲੀ ਨੂੰ, ਆਪਣੀ ਜ਼ੁਬਾਨ ਨੂੰ ਜ਼ਿੰਦਾ ਰੱਖਣ ਲਈ ਸਾਨੂੰ ਬੋਲਣੀ ਚਾਹੀਦੀ ਹੈ, ਸਾਨੂੰ ਦੀ ਤਰਵੀਜ ਕਰਨੀ ਚਾਹੀਦੀ ਹੈ, ਸਾਡੇ ਆਪਣੇ ਘਰਾਂ ਦੇ ਵਿੱਚੋਂ ਸ਼ੁਰੂ ਕਰਕੇ ਅਤੇ ਉਹਨੂੰ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਬਾਹਰ ਉਹਨੂੰ ਅਸੀਂ ਉਹਦਾ ਪ੍ਰਚਾਰ ਕਰਨਾ ਚਾਹੀਦਾ ਸਾਨੂੰ।
साढ़े लिखन वाले जड़े ने साढ़े फिक्र करने वाले जड़े ने उन्होंने ये कोशिश है कि अज असी पंजाबी जबान पर गल कर रहे हैं अज असी पंजाबी जबान के हवाले नाल इन्हों मिल रहे हैं साड़ी दुआ है कि साढ़े जड़े ए लिखन वाले ने जो फिक्र करने वाले ने यह हमेशा सलामत रहन ताकि इस तरह पंजाबी का बोलबाला हुंदा रहे। मैनू इजाजत देवो तो असी तुहानू अगले प्रोग्राम च फिर मिलांगे। अल्लाह हाफिज़ो नासिर, सत श्री अकाल, अस्सलाम वालेकुम।